आज दे अपने करंट अफेयर 12 अक्टूबर 2021 दे। सब तो पहला करंट अफेयर है अपने पहाड़ों की रेंज बारे, पीर पंजाल रेंज। हुण अपनी आ पीर पंजाल रेंज कित्थे पैंदी है? पीर पंजाल रेंज अपने जे अपने भारत के पास की गल की जाए तो अपने हिमाचल प्रदेश ते जम्मू कश्मीर की जिहड़ी स्टेट है इत्थे पैंदी है, ठीक है। तो बाकी दी सारी पाकिस्तान के पासे जिहड़ा उन्हां दा पाकिस्तान ऑक्यूपाइड कश्मीर है उस पासे नूं पै जांदी है। इहदी जिहड़ी कुल हाइट है वह 1400 मीटर तो लैके 4500 मीटर तक है, ठीक है। तो काफ़ी उच्चे पहाड़ है ये। जिहड़ी पूरी पहाड़ों की रेंज है ये अंदर अपने 3 पास पैंदे है, ठीक है। ये 3 पास केड़े है? हाजी पीर पास आ लिखिया, एक पीर पंजाल पास जिसनों आप पीर की गली उत्थे लोकल लैंग्वेज रेफर कर देंगे है, तो तीजा हैगा बन्नेहाल पास। या अपन थोनों ये क्वेश्चन आ सकता है कि 3 पास केड़े पहाड़ों की रेंज पैंदे है, ठीक है। ते केड़े शहरां नूं कनेक्ट करते, जिवें आप पूंछ तो लेके उरी तक ये शहर है, मतलब जे किसी ने पूंछ तो जाना हो उरी तक तो आपू हाजी पीर पास लेना पड़ेगा। अज का जोड़ा अपना करंट अफेयर है भी पूंछ के इलाके लैके ही है। होया कि सही, मतलब एक न्यूज़ खबर बनी कितों है कि थोड़े उत्थे ना आतंकवादियों मारन लिए बहुत ही वड्डी मुठभेड़ हुई है थोड़े आतंकवादियों नाल, जिस अपने 5 जवान मारे गए शहीद हो गए ते 2 हजे तक आतंकवादी आप ढेर करते हैं, तो हजे भी ये पूरा सर्च चल रहा है। मतलब 12 घंटे के अंदर अंदर ही सारे दे सारी ये चीजा हो गई सी, ते हजे भी चली जाता सी जो ये खबर बन गई सी। अगला जेड़ा करंट अफेयर है अपना नोबेल पुरस्कार अर्थ शास्त्र लिए, थोड़े इकोनॉमिक्स का नोबेल प्राइज। देखो जो आप थोड़े दिन पहला भी नोबेल प्राइज पढ़े, आप एक नोबेल प्राइज पढ़ते हुए चीज पढ़ी सी कि जेडे थोड़े आल्फ्रेड नोबल जिन्होंने नोबल प्राइज शुरू किया है उन्होंने कुछ चीज़ों लिए नोबल प्राइज शुरू किया से। वो कि चीज़ा सी जिवें फिजिक्स विच नोबल प्राइज, केमिस्ट्री विच नोबल प्राइज, विश्व शांति लिए नोबल प्राइज, ठीक है। ये सिवा थोड़े लिटरेचर लिए, ठीक है, किसी ने बहुत सोहना कोई लेख लिखिया किसी बहुत ही चीज़ पर उन्होंने नोबल प्राइज। पर आर्थिक विज्ञान बारे किते भी आल्फ्रेड नोबल ने जो अपनी विल लिखी सी 1895 विच किते भी उन्होंने इदा दी किसी पुरस्कार बारे नहीं लिखिया सी कि आर्थिक विज्ञान बारे भी किसी नूं नोबल प्राइज मिलेगा। तो यही गल सच भी है, असली विच यह नोबल प्राइज एक्चुअली यह नोबल प्राइज नहीं है, ठीक है। इन नोबल प्राइज सिर्फ इसलिए कह देने क्योंकि देखो एक तो नोबल प्राइज बहुत ही एक मन्या होया नाम बन चुकिया है, ते दूजा जेड़ा नोबेल प्राइज है ये पूरी दुनिया विच ऐसे चीज लई जाने जाता है कि जिन्हों ये मिले उन्हें बहुत ही कुछ सम्मानजोग काम किया, ठीक है। तो ये जेड़ा पूरा नोबेल प्राइज है एक्चुअली ये स्वीडन का जेड़ा सेंट्रल बैंक है उत्थे ही ये उन्होंने सेंट्रल बैंक नहीं जिवें अपना RBI सेंट्रल बैंक है, ये पुरस्कार उन्हों का बनाया हुआ स्वीडन के सेंट्रल बैंक का। तो स्वीडन के अंदर ही मतलब उत्थे ही इन्हों की बॉडी भी है अकेडमी ऑफ साइंस, वो ये लोगों को चुनती है जिन्हों थोड़ी आर्थिक विज्ञान में ही अवार्ड मिलेगा। यानी कि एक स्पेसिफिकली स्वीडन की सरकार का अपना अवार्ड है, ये नोबेल प्राइज यदा सिर्फ नाम ही है, असली में जिन्हें बाकी नहीं तो नोबेल प्राइज होंगे ना उन्होंने नोबेल ट्रस्ट है एक वो प्राइज दिंदी है तो सब कुछ उसके मुताबिक ही होता है। क्लियर है? अगला हैगा नेशनल थर्मल पावर कॉरपोरेशन लिमिटेड, ये थोड़ी NPCTL जिहड़ी थोड़ी बॉडी है, जेडे भी अपने भारत में जिन्हें भी थर्मल पावर प्लांट चल रहे हैं ना वो ज्यादातर जेडे थर्मल पावर प्लांट है वो एदे कंट्रोल विच है। ये सरकार की अपनी खुद की बॉडी है, 1975 च बनाई गई सी, ते हौली हौली सरकार ने इस अपना जो निवेश है वह हौली हौली बेची गई, अपने शेयर बेच दी गई है, ते हुण सरकार इहदा सिर्फ 54%
ਓਨ ਕਰਦੀ ਹੈ, ਬਾਕੀ ਸਾਰਾ ਪ੍ਰਾਈਵੇਟ ਸੈਕਟਰ ਓਨ ਕਰਦਾ, ਤੇ ਕੰਪਨੀ ਪਬਲਿਕ ਪ੍ਰਾਈਵੇਟ, ਯਾਨੀ ਕਿ ਕੁਛ ਸਰਕਾਰ ਦੇ ਸ਼ੇਅਰ ਵੀ ਇਹ ਚ, ਬਾਕੀ ਕੁਛ ਪ੍ਰਾਈਵੇਟ ਸੈਕਟਰ ਦੇ ਵੀ ਸ਼ੇਅਰ। ਇਹ ਆਪਾਂ ਕਰੰਟ ਅਫੇਅਰ ਪੜ੍ਹ ਕੇ ਰਹੇ ਹਾਂ। ਦੇਖੋ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੋਊਗਾ, ਇੱਕ ਨਾ ਭਾਰਤ ਵਿੱਚ ਬਹੁਤ ਵੱਡੀ ਪ੍ਰੋਬਲਮ ਚੱਲ ਰਹੀ ਹੈ, ਉਹ ਹੈਗੀ ਹੈ ਕਿ ਆਪਣੇ ਇੱਥੇ ਨਾ ਕੋਲਾ ਮੁੱਕਿਆ ਪਿਆ, ਜਿਹਦੇ ਕਾਰਨ ਕੋਲਾ ਮੁੱਕਿਆ ਪਿਆ, ਘਟਿਆ ਪਿਆ, ਜਿਹਦੇ ਕਾਰਨ ਜੇ ਤੁਸੀਂ ਦੇਖਿਆ ਹੀ ਹੋਊਗਾ ਬਹੁਤ ਸਾਰੇ ਬਿਜਲੀ ਦੇ ਕੱਟ ਲੱਗ ਰਹੇ ਆ। ਠੀਕ ਹੈ, ਕੁਛ ਕੁਛ ਟਾਈਮ ਬਾਅਦ ਕਈ ਕਈ ਜਗ੍ਹਾਵਾਂ 'ਤੇ ਤਾਂ ਬਹੁਤ ਹੀ ਵੱਡੇ ਲੰਬੇ ਕੱਟ ਲੱਗ ਰਹੇ। ਉਹ ਕੱਟ ਲੱਗਣ ਦਾ ਕਾਰਨ ਹੀ ਇਹ ਆ ਕਿ ਸਾਰੀ ਦੁਨੀਆ 'ਚ ਨਾ, ਅਤੇ ਆਪਣੇ ਭਾਰਤ ਦੇ ਲੈ ਕੇ ਆਪਾਂ ਨੂੰ ਕੋਲਾ ਨਹੀਂ ਮਿਲ ਰਿਹਾ। ਜਿਹੜੀ ਮੈਂ ਪੂਰੀ ਗੱਲ ਕਰਾਂ ਐਨਰਜੀ ਸੈਕਟਰ ਦੀ ਹੀ, ਠੀਕ ਹੈ, ਜੇ ਪੂਰੇ ਐਨਰਜੀ, ਪੂਰੀ ਦੁਨੀਆ ਦੀ ਐਨਰਜੀ ਸੈਕਟਰ ਦੀ ਗੱਲ ਕਰਾਂ, ਤਾਂ ਇਹ ਪ੍ਰੋਬਲਮ ਸਿਰਫ ਭਾਰਤ ਵਿੱਚ ਨਹੀਂ ਆਈ ਹੋਈ, ਸਾਰੀ ਦੁਨੀਆ ਵਿੱਚ ਪ੍ਰੋਬਲਮ ਆ। ਤੁਹਾਡੇ ਚੀਨ ਵਿੱਚ ਵੀ ਰੋਜ਼ 6-6 ਘੰਟੇ ਤੇ ਕੱਟ ਲੱਗ ਰਹੇ ਆ, ਤੁਹਾਡੇ ਯੂਰਪ ਵਿੱਚ ਵੀ ਲਾਈਟਾਂ ਜਾ ਰਹੀਆਂ, ਤੁਹਾਡਾ ਜਿਹੜਾ ਬ੍ਰਿਟਨ ਹੈ ਉੱਥੇ ਗੈਸ ਜਿਹੜੀ ਆਪਣੀ ਉਹ ਹੀਟਿੰਗ ਲਈ ਯੂਜ਼ ਕਰਦੇ ਆ ਗੈਸ ਘਰਾਂ ਵਿੱਚ, ਉਹ ਖਤਮ ਹੋਣ ਦੀ ਪ੍ਰੋਬਲਮ ਆਈ ਪਈ ਹੈ। ਇਹ ਸਭ ਕੁਛ ਹੋ ਕਿਉਂ ਰਿਹਾ? ਦੇਖੋ, ਇੱਕ ਚੀਜ਼ ਮੰਨੀ ਜਾ ਰਹੀ ਹੈ ਕਿ ਇਸ ਟਾਈਮ ਆਪਣੀ ਸਾਰੀ ਦੁਨੀਆ ਦੀ ਜਿਹੜੀ ਆਰਥਿਕ ਸਥਿਤੀ ਹੈ ਨਾ, ਇੱਕ ਚੀਜ਼ ਤੋਂ ਲੰਘ ਰਹੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਪੋਸਟ ਕੋਵਿਡ ਰਿਕਵਰੀ। ਕੋਵਿਡ ਤੋਂ ਬਾਅਦ ਹੁਣ ਅਚਾਨਕ ਜਦੋਂ ਸਾਰੀ ਦੁਨੀਆ ਦੀਆਂ ਇਕੋਨਮੀਆਂ ਖੁੱਲਣ ਲੱਗ ਗਈਆਂ, ਲੋਕਾਂ ਨੇ ਅਚਾਨਕ ਨਾ ਖਰੀਦਦਾਰੀ ਆਪਣੀ ਬਹੁਤ ਵਧਾਤੀ ਹੈ, ਖਰੀਦਦਾਰੀ ਵਧਾਤੀ ਹੈ ਅਤੇ ਚੀਜ਼ਾਂ ਦਾ ਇਸਤੇਮਾਲ ਵੀ ਬਹੁਤ ਜ਼ਿਆਦਾ ਵਧਾਤਾ ਹੈ। ਇਹਦੇ ਕਾਰਨ ਕੀ ਹੋਇਆ, ਹੁਣ ਸਾਰੀ ਚੀਜ਼ਾਂ 'ਤੇ ਨਾ ਬਹੁਤ ਜ਼ਿਆਦਾ ਲੋਡ ਆ ਰਿਹਾ। ਜਿਹੜੀ ਚੀਜ਼ ਪਹਿਲਾਂ ਆਮ ਥੋਕ 'ਚ ਵੀ ਮਿਲ ਜਾਂਦੀ ਸੀ, ਹੁਣ ਉਸ ਚੀਜ਼ ਦੀ ਵੀ ਕਮੀ ਪਈ ਹੋਈ ਹੈ। ਸਿਰਫ ਇਸ ਚੀਜ਼ ਦੇ ਕੋਲੇ ਦੀ ਕਮੀ ਨਹੀਂ ਪਈ ਹੋਈ, ਮਤਲਬ ਕੋਲੇ ਦਾ ਹੋਇਆ ਕੀ ਹੈ, ਦਾਮ ਬਹੁਤ ਵੱਧ ਗਿਆ। ਪਰ ਆਪਾਂ ਬਾਕੀ ਚੀਜ਼ਾਂ ਵੀ ਦੇਖੀਏ, ਜਿਵੇਂ ਤੇਲ ਬਹੁਤ ਮਹਿੰਗਾ ਹੋਇਆ ਪਿਆ, ਕੋਲਾ ਬਹੁਤ ਮਹਿੰਗਾ ਹੋਇਆ ਪਿਆ, ਤੁਹਾਡੇ ਐਗਰੀਕਲਚਰ ਜਿਹੜਾ ਆਪਣਾ ਖੇਤੀ ਦਾ ਸਾਰਾ ਸਮਾਨ ਹੈ ਇਹ ਬਹੁਤ ਮਹਿੰਗਾ ਹੋਇਆ ਹੋਇਆ। ਜਿੰਨੇ ਆਪਣੇ ਆਹ ਇਲੈਕਟ੍ਰੋਨਿਕ ਪ੍ਰੋਡਕਟ ਹੈ, ਕੋਈ ਫੋਨ ਹੋ ਗਿਆ, ਕੰਪਿਊਟਰ ਹੋ ਗਿਆ, ਇਹ ਸਭ ਕੁਛ ਬਹੁਤ ਮਹਿੰਗੀ ਹੋਈ ਜਾ ਰਹੀ ਹੈ, ਕਿਉਂਕਿ ਸਾਰੀ ਦੁਨੀਆ ਵਿੱਚ ਖਰੀਦ ਫਰੋਲ ਬਹੁਤ ਵੱਧ ਗਈ ਹੈ। ਹੁਣ ਇਹਦੇ ਕਾਰਨ ਹੁੰਦਾ ਕੀ ਹੈ, ਇੱਕ ਨਾ ਤੁਹਾਡੀ ਸਾਰੀ ਇਕੋਨਮੀ, ਸਾਰੀ ਦੁਨੀਆ ਦੀ ਇਕੋਨਮੀ ਨਾ ਇੱਕ ਦੂਜੇ ਨਾਲ ਜੁੜੀ ਹੋਈ ਹੈ, ਇਹ ਕਿੱਦਾਂ ਕੰਮ ਕਰਦੀ ਹੈ ਉਹ ਮੈਂ ਤੁਹਾਨੂੰ ਸਮਝਾਉਂਦਾ। ਦੇਖੋ, ਪੂਰੀ ਦੁਨੀਆ 'ਚ ਹੁੰਦਾ ਕੀ ਹੈ, ਕੋਈ ਵੀ ਜਿਹੜਾ ਸਮਾਨ ਬਣ ਰਿਹਾ ਨਾ, ਕੋਈ ਵੀ ਸਮਾਨ ਕਦੀ ਵੀ ਇਕੱਲੇ ਦੇਸ਼ ਵਿੱਚ ਨਹੀਂ ਬਣਦਾ। ਹੁਣ ਜਿਵੇਂ ਤੁਸੀਂ ਕੋਈ ਟੀਵੀ ਲਗਾ ਲਓ, ਹੁਣ ਆਪਾਂ ਟੀਵੀ ਖਰੀਦਣ ਜਾਂਦੇ ਹਾਂ, ਟੀਵੀ ਤੁਸੀਂ ਅੱਜ ਕੱਲ੍ਹ ਜਦੋਂ ਤੁਸੀਂ ਅੱਜ ਕੱਲ੍ਹ ਹੁਣ ਟੀਵੀ ਖਰੀਦਣ ਜਾਓਗੇ ਨਾ, ਤੁਸੀਂ 90% ਟੀਵੀਆਂ 'ਤੇ ਲਿਖਿਆ ਹੋਇਆ ਦੇਖੋਗੇ ਕਿ ਉਹ ਮੇਡ ਇਨ ਇੰਡੀਆ ਹੁੰਦੇ ਆ, ਭਾਰਤ ਦੇ ਅੰਦਰ ਬਣੇ ਹੋਏ ਆ। ਪਰ ਇੱਦਾਂ ਨਹੀਂ ਹੈ ਕਿ ਉਹਦੇ ਅੰਦਰ ਦਾ ਸਾਰਾ ਸਮਾਨ ਹੀ ਭਾਰਤ ਦੇ ਅੰਦਰ ਬਣਿਆ ਹੋਇਆ। ਸ਼ਾਇਦ ਜਿਹੜਾ ਟੀਵੀ ਆ ਉਹਦਾ ਇੱਕ ਅੰਦਰ ਜਿਹੜਾ ਚਿਪ ਲੱਗਣੀਆਂ ਸੀਗੀਆਂ ਉਹ ਜਰਮਨੀ ਤੋਂ ਆ ਰਹੀਆਂ, ਜਿਹੜੀ ਬਾਹਰ ਬਾਡੀ ਲੱਗਣੀ ਹੈ, ਠੀਕ ਹੈ, ਉਹ ਵੀਅਤਨਾਮ ਤੋਂ ਆ ਰਹੀ ਹੈ, ਜਿਹੜੇ ਅੱਗੇ LED ਪੈਨਲ ਲੱਗਿਆ ਹੋਇਆ ਉਹ ਸਾਊਥ ਕੋਰੀਆ ਤੋਂ ਆ ਰਿਹਾ। ਸਭ ਕੁਝ ਜੋੜ ਜਾੜ ਕੇ ਇੰਡੀਆ ਨੇ ਅਸੈਂਬਲ ਕਰਕੇ ਸਾਰੀ ਦੁਨੀਆ ਨੂੰ ਵੇਚਣਾ ਸ਼ੁਰੂ ਕਰਤਾ। ਪਰ ਗੱਲ ਕੀ ਹੈ, ਹੁਣ ਇੱਕ ਤਰੀਕੇ ਨਾਲ ਸਾਰੀ ਦੁਨੀਆ ਇੱਕ ਦੂਜੇ ਨਾਲ ਜੁੜੀ ਹੋਈ ਹੈ ਨਾ, ਇਹ ਜਿਹੜੀ ਪੂਰੀ ਦੀ ਪੂਰੀ ਇਹ ਲੜੀ ਬਣ ਜਾਂਦੀ ਹੈ ਨਾ, ਇਹਨੂੰ ਕਹਿੰਦੇ ਆ ਅਪੂਰਤੀ ਲੜੀ। ਠੀਕ ਹੈ, ਅਪੂਰਤੀ ਲੜੀ ਹੈ ਜਿਹਨੂੰ ਇੰਗਲਿਸ਼ ਕਹਿ ਦਿੰਦੇ ਆ ਸਪਲਾਈ ਚੇਨ। ਇਹ ਜਿਹੜੀ ਹੁਣ ਪੂਰੀ ਸਪਲਾਈ ਚੇਨ ਹੈ, ਅਪੂਰਤੀ ਲੜੀ ਹੈ, ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਇੱਕ ਸਮਾਨ ਜਦੋਂ ਅਗਲੀ ਜਗ੍ਹਾ ਤੇ ਜਾਂਦਾ ਹੈ, ਹਰ ਚੀਜ਼, ਹੁਣ ਇੱਥੇ ਜਾ ਕੇ ਮੈਂ ਕਹਿੰਦਾ ਕਿ ਇੰਡੀਆ ਵਿੱਚ ਆ, ਪੂਰੇ ਭਾਰਤ ਵਿੱਚ ਆ ਕੇ ਟੀਵੀ ਬਣ ਰਿਹਾ ਸੀ, ਪਰ ਆ ਹੁਣ ਜੇ ਟੀਵੀ ਬਣਨਾ ਹੈ, ਹਰ ਸਮਾਨ ਪਿੱਛੋਂ ਦੀ ਆਉਣਾ ਜ਼ਰੂਰੀ ਹੈ। ਜੇ ਇੱਕ ਸਮਾਨ ਵੀ ਕਿਤੇ ਅੜ ਗਿਆ, ਤੁਹਾਡੇ ਟੀਵੀ ਆਪਣੇ ਆਪ ਨਹੀਂ ਬਣ ਪਾਊਗਾ। ਤਾਂ ਜਿਹੜੇ ਟੀਵੀ ਦੀ ਡਿਮਾਂਡ ਮਾਰਕੀਟ 'ਚ, ਹਜੇ ਵੀ ਤਾਂ ਲੋਕਾਂ ਨੂੰ ਸਪਲਾਈ ਤਾਂ ਚਾਹੀਦੀ ਹੈ ਨਾ, ਲੋਕਾਂ ਨੂੰ ਚੀਜ਼ਾਂ ਤਾਂ ਚਾਹੀਦੀਆਂ ਹੀ ਹੈ। ਇਸ ਕਾਰਨ ਆਪਾਂ ਨੂੰ ਇਹ ਹੋ ਸਕਦਾ ਕਿ ਉਸ ਚੀਜ਼ ਦਾ ਪ੍ਰਾਈਸ ਬਹੁਤ ਉੱਤੇ ਚਲਾ ਜਾਵੇ। ਠੀਕ ਹੈ, ਕਿਉਂਕਿ ਮੰਗ ਤਾਂ ਹਮੇਸ਼ਾ ਹੀ ਰਹੂਗੀ, ਤਾਂ ਇਸ ਲਈ ਉਸ ਚੀਜ਼ ਦਾ ਪ੍ਰਾਈਸ ਮਹਿੰਗਾ ਹੋ ਜਾਂਦਾ ਹੁੰਦਾ, ਉਹ ਚੀਜ਼ ਮਹਿੰਗੀ ਹੋ ਜਾਂਦੀ ਹੈ। ਇਸ ਟਾਈਮ ਆਹੀ ਤੁਹਾਡੀ ਆਪੂਰਤੀ ਜਿਹੜੀ ਲੜੀ ਹੈ, ਇਸੇ ਵਿੱਚ ਹੀ ਤਕਲੀਫ ਆਈ ਹੋਈ ਹੈ। ਤੁਸੀਂ ਦੇਖਿਆ ਹੋਊਗਾ ਜਦੋਂ ਆਪਣੀ ਕੋਈ ਵੀ ਵੱਡੀਆਂ ਜਿਹੀਆਂ ਸ਼ਿਪਸ ਹੁੰਦੀਆਂ, ਇਹ ਜਦੋਂ ਸਮਾਨ ਲੈ ਕੇ ਆ ਰਹੀ ਹੁੰਦੀ ਹੈ, ਇਹਨਾਂ ਉੱਤੇ ਆ ਕੰਟੇਨਰ ਲੱਦੇ ਪਏ ਹੁੰਦੇ ਆ ਨਾ, ਦੁਨੀਆਂ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਇੱਥੇ ਹੀ ਆ ਰਹੀ ਹੈ। ਦੁਨੀਆਂ ਵਿੱਚ ਇੱਕ ਤਾਂ ਲੋਕਾਂ ਨੂੰ
ਆਪਣੇ ਜਿੰਨੇ ਟ੍ਰੇਡਰ ਇਹਨਾਂ ਨੂੰ ਸ਼ਿਪ ਨਹੀਂ ਮਿਲ ਰਹੀ ਹੈ ਸਮਾਨ ਭੇਜਣ ਲਈ, ਤੇ ਉੱਤੇ ਆ ਕੰਟੇਨਰ ਨਹੀਂ ਮਿਲ ਰਹੇ। ਇਹਨਾਂ ਦੀ ਕਮੀ ਦੇ ਕਾਰਨ ਸਾਰੀ ਦੁਨੀਆ ਵਿੱਚ ਕਮੀ ਆਈ ਪਈ ਹੈ। ਇਸੇ ਕਾਰਨ ਤੇਲ ਲੋਕੀ ਮਤਲਬ ਹੁਣ ਜਿੰਨਾ ਮੰਗ ਕਰ ਰਹੇ ਆ ਚੀਜ਼ਾਂ ਦੀ, ਚਾਹੇ ਬਿਜਲੀ ਹੋਵੇ। ਹੁਣ ਪਹਿਲਾਂ ਆਪਾਂ ਕਿਤੇ ਇਕੱਠੇ ਬਹਿੰਦੇ ਸੀ, ਇਕੱਲਾ ਏਸੀ ਚੱਲਦਾ ਸੀ ਤੇ ਇੱਕ ਏਸੀ ਚੱਲ ਰਿਹਾ ਤੇ ਹੋਰ ਵੀ ਚੀਜ਼ਾਂ ਮਤਲਬ ਆਪਾਂ ਸਾਂਝੀਆਂ ਬਹੁਤ ਸਾਰੀਆਂ ਯੂਜ਼ ਕਰ ਲੈਂਦੇ ਸੀ। ਹੁਣ ਹੋ ਕੀ ਰਿਹਾ ਕਿ ਹੁਣ ਜੇ 60 ਬੰਦੇ ਘਰੇ ਬੈਠੇ ਆ, 60 ਆਪਣਾ ਆਪਣਾ ਏਸੀ ਚਲਾ ਰਹੇ ਆ, ਤਾਂ ਆਪਣੇ ਆਪ ਲੋਡ ਵਧੂਗਾ ਬਿਜਲੀ ਤੇ। ਉਹਦੇ ਕਾਰਨ ਹੁਣ ਥਰਮਲ ਪਾਵਰ ਪਲਾਂਟਸ ਜਿੰਨਾ ਵਰਤੀ ਜਾ ਰਹੇ ਆ, ਚੱਲੀ ਜਾ ਰਹੇ ਆ, ਉਹਦੇ ਕਾਰਨ ਆਪਣੇ ਕੋਲ ਦੀ ਸ਼ੋਰਟੇਜ ਪੈ ਗਈ ਹੈ। ਕੋਲ ਕਿੰਨਾ ਘਟਿਆ ਪਿਆ ਆਪਣੇ ਨਾ, ਵੈਸੇ ਜਿੰਨੇ ਵੀ ਥਰਮਲ ਪਾਵਰ ਪਲਾਂਟ ਆ, ਇਹਨਾਂ ਨੂੰ ਬੋਲਿਆ ਜਾਂਦਾ ਹੈ ਕਿ ਤੁਸੀਂ ਹਰ ਟਾਈਮ ਤੇ 30 ਦਿਨ ਦਾ ਸਟਾਕ ਆਪਣੇ ਕੋਲੇ ਰੱਖਣਾ ਹੀ ਰੱਖਣਾ, 30 ਦਿਨ ਤੁਹਾਡੇ ਕੋਲੇ ਹੋਣਾ ਹੀ ਹੋਣੇ ਚਾਹੀਦੇ। ਪਰ ਜਿਹੜੇ ਤੁਹਾਡੇ ਥਰਮਲ ਪਾਵਰ ਪਲਾਂਟ ਹੈ ਨਾ, ਇਹਨਾਂ ਦੀ ਇੰਨੀ ਬੁਰੀ ਹਾਲਤ ਹੋਈ ਪਈ ਆ ਕਿ ਇਹਨਾਂ ਕੋਲੇ ਸਿਰਫ 2 ਦਿਨ ਦਾ ਇੱਕ ਵਕਤ ਤੇ ਕੋਲਾ ਪਹੁੰਚ ਪਾ ਰਹੇ। ਨਹੀਂ ਤਾਂ ਸਾਰੇ ਥਰਮਲ ਪਾਵਰ ਪਲਾਂਟ ਨੂੰ ਇਹ ਬੋਲਿਆ ਜਾਂਦਾ ਕਿ ਤੁਸੀਂ ਰਿਜ਼ਰਵ ਵਿੱਚ ਸੰਭਾਲ ਕੇ ਰੱਖੋ 30 ਦਿਨਾਂ ਦਾ ਕੋਲਾ, ਕਿ ਕਦੀ ਨਾ ਪਹੁੰਚ ਪਾਉਣ ਤਾਂ ਤੁਸੀਂ ਆਹ ਯੂਜ਼ ਕਰ ਲਿਓ। ਪਰ ਤੁਹਾਡੇ ਇੰਨੇ ਜ਼ਿਆਦਾ ਕੋਲਾ ਇਸਤੇਮਾਲ ਆਲਰੇਡੀ ਹੋ ਗਿਆ ਕਿ ਹੁਣ ਸਿਰਫ 2 ਦਿਨ ਦਾ ਸਟਾਕ ਸਾਰਿਆਂ ਕੋਲ ਬਚਿਆ ਹੋਇਆ, ਤਾਂ ਹੀ ਇਹ ਥੋੜ੍ਹਾ ਥੋੜ੍ਹਾ ਕਰਕੇ ਇਸਤੇਮਾਲ ਕਰ ਰਹੇ ਆ, ਤਾਂ ਹੀ ਤੁਹਾਡੇ ਬਿਜਲੀ ਦੇ ਕੱਟ ਲੱਗ ਰਹੇ ਆ। ਇਹ ਸਾਰਾ ਕਾਰਨ ਹੈ, ਠੀਕ ਹੈ। ਤੇ ਇਸ ਕਾਰਪੋਰੇਸ਼ਨ ਬਾਰੇ ਸਭ ਕੁਛ ਇੱਥੇ ਲਿਖਿਆ ਹੋਇਆ। ਅਗਲਾ ਇੱਕ ਤੁਹਾਡਾ ਸਰਕਾਰ ਦੀ ਸਕੀਮ ਹੈ, ਸਰਕਾਰ ਦਾ ਪ੍ਰੋਗਰਾਮ ਹੈ, ਜਿਹਨੂੰ ਕਹਿੰਦੇ ਕੈਚ ਦੀ ਰੇਨ ਪ੍ਰੋਗਰਾਮ। ਹੁਣ ਇਹ ਜਿਹੜਾ ਤੁਹਾਡਾ ਕੈਚ ਦੀ ਰੇਨ ਪ੍ਰੋਗਰਾਮ ਹੈ, ਇਹ ਤੁਹਾਡਾ ਜਲ ਸ਼ਕਤੀ ਅਭਿਆਨ ਹੈ, ਤੁਹਾਡੀ ਕੇਂਦਰ ਸਰਕਾਰ ਦਾ, ਉਹਦੇ ਅੰਦਰ ਹੈ। ਜਲ ਸ਼ਕਤੀ ਅਭਿਆਨ ਬਣਾਇਆ ਗਿਆ ਕਿ ਆਪਾਂ ਪਾਣੀ ਨੂੰ ਬਚਾ ਸਕੀਏ, ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰ ਸਕੀਏ, ਇੱਦਾਂ ਦੀਆਂ ਚੀਜ਼ਾਂ ਬਣਾ ਸਕੀਏ ਕਿ ਆਪਣਾ ਪਾਣੀ ਬਚੇ। ਕਿਉਂਕਿ ਜੇ ਪਾਣੀ ਖਤਮ ਹੁੰਦਾ ਜਾਊਗਾ, ਆਪਾਂ ਫਸਲਾਂ ਨੂੰ ਨਹੀਂ ਦੇ ਪਾਵਾਂਗੇ, ਹੋਰ ਆਪਣੀ ਜਿਹੜੀ ਆਸ ਪਾਸ ਕੁਦਰਤ ਹੈ ਉਹਨੂੰ ਵੀ ਪਾਣੀ ਘੱਟ ਮਿਲੂਗਾ, ਤਾਂ ਉਹ ਵੀ ਸੁੱਕਦੀ ਜਾਊਗੀ। ਆਪਾਂ ਨੂੰ ਖੁਦ ਵੀ ਪਾਣੀ ਚਾਹੀਦਾ ਹਰ ਚੀਜ਼ ਲਈ, ਆਪਾਂ ਪੀਣ ਲਈ ਸਭ ਤੋਂ ਬੇਸਿਕ ਤਾਂ, ਤੇ ਆਪਾਂ ਨੂੰ ਪਾਣੀ ਨਹੀਂ ਮਿਲਣਾ। ਇਸੇ ਲਈ ਆਪਾਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਕੈਚ ਦੀ ਰੇਨ। ਇਹਦਾ ਮਤਲਬ ਇਹਦੇ ਨਾਮ 'ਚ ਹੀ ਹੈ, ਬੇਸਿਕਲੀ ਆਪਾਂ ਜਗ੍ਹਾ ਜਗ੍ਹਾ ਤੇ ਜਿਹੜਾ ਬਾਰਿਸ਼ ਦਾ ਪਾਣੀ ਹੈ ਉਹ ਕਿਸੇ ਤਰੀਕੇ ਨਾਲ ਇਕੱਠਾ ਕਰਨਾ। ਹੁਣ ਇਕੱਠਾ ਕਰਨ ਦੇ ਕੀ ਤਰੀਕੇ ਆ, ਜਾਂ ਤਾਂ ਆਪਾਂ ਕਿਤੇ ਕੋਈ ਤਲਾਬ ਬਣਾ ਲਈਏ। ਜੇ ਆਪਾਂ ਤਲਾਬ ਬਣਾ ਲੈਂਦੇ ਹਾਂ, ਬਰਸਾਤ ਹੋਊਗੀ ਆਸ ਪਾਸ ਦੇ ਇਲਾਕੇ ਚੋਂ, ਖੁਦ ਇੱਥੇ ਪਾਣੀ ਆ ਜਾਊਗਾ ਤੇ ਪਾਣੀ ਇਕੱਠਾ ਹੋ ਜਾਊਗਾ। ਹੁਣ ਇਸ ਪਾਣੀ ਨੂੰ ਮੈਂ ਕਿਸੇ ਵੀ ਵਰਤੋਂ ਵਿੱਚ ਲਿਆਵਾਂ, ਹੁਣ ਇਹਦੇ ਨਾਲ ਚਾਹੇ ਮੈਂ ਆਪਣੇ ਬਗੀਚੇ ਨੂੰ ਪਾਣੀ ਦੇ ਲਾਂ, ਚਾਹੇ ਗੱਡੀਆਂ ਤੋਲਾਂ, ਚਾਹੇ ਖੇਤਾਂ ਨੂੰ ਪਾਣੀ ਦੇ ਲਾਂ, ਜੋ ਵੀ ਕਰਨਾ ਮੈਂ ਕਰ ਸਕਦਾ, ਠੀਕ ਹੈ। ਤੇ ਇਸੇ ਤਰੀਕੇ ਨਾਲ ਹੁਣ ਮੈਂ ਛੱਤ ਤੇ ਇਸ ਤਰੀਕੇ ਦਾ ਸਿਸਟਮ ਲਗਾ ਲਾਂ ਕਿ ਮੇਰੇ ਘਰ ਦੀ ਛੱਤ ਤੇ ਜਿਹੜਾ ਪਾਣੀ ਗਿਰ ਰਿਹਾ ਉਹ ਸਾਰਾ ਇਕੱਠਾ ਹੋ ਕੇ ਕਿਸੇ ਟੈਂਕੀ ਚ ਭਰ ਜੇ, ਮੈਂ ਉਹ ਟੈਂਕੀ ਚੋਂ ਪਾਣੀ ਕੱਢ ਲੂੰਗਾ। ਜੇ ਆਪਾਂ ਇੱਦਾਂ ਪਾਣੀ ਇਕੱਠਾ ਕਰਨਾ ਸ਼ੁਰੂ ਕਰ ਦਈਏ ਤਾਂ ਆਪਾਂ ਨੂੰ ਕਿਤੇ ਵੀ ਜਿਹੜਾ ਬਾਕੀ ਰਿਸੋਰਸਿਸ ਹੈ ਨਾ ਉਹ ਤੇ ਡਿਪੈਂਡ ਨਹੀਂ ਹੋਣਾ ਪੈਣਾ ਛੋਟੇ ਮੋਟੇ ਕੰਮਾਂ ਲਈ, ਠੀਕ ਹੈ। ਟੋਇਲਟ ਵਿੱਚੋਂ ਪਾਣੀ ਯੂਜ਼ ਹੋ ਸਕਦਾ, ਕਿਤੇ ਹੋਰ ਯੂਜ਼ ਹੋ ਸਕਦਾ, ਪੀਣ ਲਈ ਚਾਹੇ ਆਪਾਂ ਨਾ ਵੀ ਕਰੀਏ, ਪਰ ਇਹ ਸਾਰੇ ਕੰਮਾਂ ਲਈ ਤਾਂ ਵਰਤਿਆ ਜਾ ਸਕਦਾ। ਇਸ ਚੀਜ਼ ਕਾਰਨ ਇਹ ਸਰਕਾਰ ਇਹਨੂੰ ਵਧਾ ਰਹੀ ਹੈ ਕਿ ਜਿੰਨਾ ਆਹ ਵੇਸਟਫੁਲ ਵਾਟਰ ਹੈ ਇਸ ਦੀ ਥਾਂ ਤੇ ਆਪਾਂ ਬਰਸਾਤ ਦਾ ਪਾਣੀ ਇਕੱਠਾ ਕਰਕੇ ਉੱਥੇ ਯੂਜ਼ ਕਰੀਏ। ਕਲੀਅਰ ਹੈ, ਇਹ ਸਾਰੀ ਚੀਜ਼ਾਂ ਇੱਥੇ ਲਿਖੀਆਂ ਹੋਈਆਂ। ਅਗਲਾ ਜਿਹੜਾ ਪੰਜਵਾਂ ਕਰੰਟ ਅਫੇਅਰ ਹੈ ਉਹ ਹੈਗਾ ਰਾਸ਼ਟਰੀ ਤੌਰ ਤੇ ਨਿਰਧਾਰਿਤ ਯੋਗਦਾਨ। ਇਹ ਕਿਸ ਚੀਜ਼ ਦੇ ਯੋਗਦਾਨ ਹੈ? ਦੇਖੋ ਤੁਹਾਡੀ ਨਾ ਇੱਕ ਯੂਨਾਈਟਿਡ ਨੇਸ਼ਨ ਦੀ ਫਰੇਮਵਰਕ ਹੈ, ਯੂਨਾਈਟਿਡ ਨੇਸ਼ਨ ਫਰੇਮਵਰਕ ਕਨਵੈਨਸ਼ਨ ਔਨ ਕਲਾਈਮੇਟ ਚੇਂਜ, UNFCCC। ਦੁਨੀਆ ਵਿੱਚ ਆਪਣਾ ਵਾਤਾਵਰਨ ਲਗਾਤਾਰ ਬਦਲ ਰਿਹਾ, ਸਾਰੀ ਦੁਨੀਆ ਵਿੱਚ ਇਸ ਟਾਈਮ ਕਲਾਈਮੇਟ ਚੇਂਜ ਹੋ ਰਿਹਾ, ਠੀਕ ਹੈ। ਜਿਹੜਾ ਆਹ ਥੋੜ੍ਹਾ ਬਦਲਾਵ ਆ ਰਿਹਾ ਜਲਵਾਯੂ ਵਿੱਚ, ਮੌਸਮੀ ਬਦਲਾਵ ਆ ਰਿਹਾ, ਇਹਦੇ ਨਾਲ ਆਪਾਂ ਨੂੰ ਫਰਕ ਹੀ ਪੈ ਰਿਹਾ ਕਿ ਦੇਖੋ ਜਿੰਨੀ ਜ਼ਿਆਦਾ ਗਰਮੀ ਵੱਧਦੀ ਜਾਊਗੀ ਉਨੀ ਜ਼ਿਆਦਾ ਤੁਹਾਡੀ ਬਰਫ਼ ਪਿਘਲੂਗੀ। ਜਿਵੇਂ ਖਾਸ ਕਰ ਆਪਣੀ ਜੇ ਧਰਤੀ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਨੌਰਥ ਪੋਲ ਅਤੇ ਸਾਊਥ ਪੋਲ ਹੈ ਇੱਥੇ ਗਰਮੀ ਵਧੂਗੀ। ਇਹਦੇ ਕਾਰਨ ਕੀ ਹੋਊਗਾ? ਸਮੁੰਦਰ 'ਚ ਪਾਣੀ ਵਧੂਗਾ। ਸਮੁੰਦਰ 'ਚ ਪਾਣੀ ਵਧੂਗਾ ਤਾਂ ਆਪਣੇ ਆਪ ਫਲੱਡਿੰਗ ਹੀ ਫਲੱਡਿੰਗ, ਯਾਨੀ ਕਿ ਹੜ੍ਹ ਹੀ ਹੜ੍ਹ ਆਉਣਗੇ। ਤੁਹਾਡੇ ਜਿੰਨੇ ਵੀ ਸਮੁੰਦਰ ਤੱਟ 'ਤੇ ਇਲਾਕੇ ਹੈ, ਜਿੰਨੇ ਵੀ ਉੱਥੇ ਸ਼ਹਿਰ ਹੈ, ਉਹ ਸਾਰੇ ਡੁੱਬ ਜਾਣਗੇ।
ਤਾਂ ਸਾਰੀ ਦੁਨੀਆ ਨੇ 2016 ਵਿੱਚ ਜਦੋਂ ਸਾਰੀ ਦੁਨੀਆ ਪੈਰਿਸ ਵਿੱਚ ਇਕੱਠੀ ਹੋਈ ਤੇ ਸਾਰੀ ਦੁਨੀਆ ਨੇ 2016 ਵਿੱਚ ਪੈਰਿਸ ਇਕੱਠੇ ਹੋ ਕੇ ਇਹ ਪ੍ਰਣ ਲਿਆ ਕਿ ਆਪਾਂ ਸਾਰੀ ਦੁਨੀਆ ਦਾ ਜਿਹੜਾ ਐਵਰੇਜ ਟੈਂਪਰੇਚਰ ਆ ਉਹ 2 ਡਿਗਰੀ ਤੋਂ ਵਧਣ ਨਹੀਂ ਦੇਣਾ ਤੇ ਕੋਸ਼ਿਸ਼ ਕਰਨੀ ਆ 1.5 ਡਿਗਰੀ ਸੈਲਸੀਅਸ ਤੇ ਹੀ ਇਹਨੂੰ ਰੋਕ ਲਈਏ। ਇਹ ਜਿਹੜਾ ਆਪਣਾ ਪੂਰਾ ਦਾ ਪੂਰਾ ਪ੍ਰਿੰਸੀਪਲ ਹੈ ਇਹ ਇਸ ਲਈ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਪੂਰੀ ਦੁਨੀਆ ਦੇਖੋ 2 ਡਿਗਰੀ ਸੁਣਨ ਤਾਂ ਬਹੁਤ ਹੀ ਘੱਟ ਲੱਗਦਾ, 1.5 ਡਿਗਰੀ ਤਾਂ ਇੱਦਾਂ ਲੱਗਦਾ ਇਹ ਤਾਂ ਕੋਈ ਜ਼ਿਆਦਾ ਵੱਡੀ ਚੀਜ਼ ਨਹੀਂ ਹੈ ਗਰਮੀ ਲਈ, ਪਰ ਇਹ 1.5 ਡਿਗਰੀ ਵੀ ਜੇ ਵੱਧ ਗਿਆ ਨਾ ਤਾਂ ਵੀ ਤੁਹਾਡੀ ਬਹੁਤ ਜ਼ਿਆਦਾ ਬਰਫ਼ ਪਿਘਲਣ ਲੱਗ ਜਾਣੀ ਹੈ ਅਤੇ ਆਪਾਂ ਨੂੰ ਇਹ ਸਾਰੀ ਚੀਜ਼ਾਂ ਨੂੰ ਰੋਕਣਾ ਤਾਂ ਆਪਾਂ ਨੂੰ ਕੰਮ ਕਰਨਾ ਪੈਣਾ ਇਸ ਤਰੀਕੇ 'ਤੇ। ਪਰ ਹੋਇਆ ਕੀ ਸੀ, 2016 ਤੇ ਸਾਰੀ ਦੁਨੀਆ ਨੇ ਪੈਰਿਸ 'ਚ ਇਹ ਤਾਂ ਠਾਣ ਲਿਆ ਕਿ ਆਪਾਂ ਹਾਂ ਟੈਂਪਰੇਚਰ ਰੋਕਣਾ, ਪਰ ਕਿਸ ਤਰੀਕੇ ਨਾਲ ਰੋਕਣਾ ਇਹ ਤਾਂ ਕੋਈ ਇੱਕ ਸਾਂਝੀ ਗੱਲ ਹੋਈ ਨਹੀਂ। ਤਾਂ ਫਿਰ ਆਖਰੀ ਸਾਰੇ ਦੇਸ਼ਾਂ ਨੇ ਮਿਲ ਕੇ ਕੀ ਕੀਤਾ, ਇੱਕ ਰਾਸ਼ਟਰੀ ਤੌਰ 'ਤੇ ਨਿਰਧਾਰਿਤ ਯੋਗਦਾਨ ਦੀ ਸਕੀਮ ਬਣਾਈ। ਇਹਦੇ ਅੰਦਰ ਕੀ ਹੈ ਕਿ ਹਰ ਦੇਸ਼ ਜਿਵੇਂ ਭਾਰਤ ਆਪਣਾ ਹੈਗਾ, ਹਰ ਦੇਸ਼ ਆਪਣੇ ਮੁਤਾਬਿਕ ਆਪਣੀ ਖੁਦ ਦੀ ਕਪੈਸਿਟੀ, ਜਿੰਨਾ ਮੈਂ ਪੈਸਾ ਲਾ ਸਕਦਾ ਜਿੰਨੀ ਮੇਰੇ 'ਚ ਕਪੈਸਿਟੀ ਹੈ ਉਹਦੇ ਮੁਤਾਬਿਕ ਮੈਂ ਖੁਦ ਆਪਣਾ ਲਕਸ਼ ਤੈਅ ਕਰਦਾ। ਜਿਵੇਂ ਭਾਰਤ ਨੇ ਇੱਕ ਲਕਸ਼ ਤੈਅ ਕੀਤਾ ਹੋਇਆ ਕਿ ਆਪਾਂ ਨੂੰ 450 ਗੀਗਾਵਾਟ ਨਾਲ ਆਪਾਂ ਪਾਵਰ ਬਣਾਉਣ ਲੱਗ ਜਾਣਾ ਰਿਨਿਊਬਲ ਰਿਸੋਰਸਿਸ ਨਾਲ, ਜਿਵੇਂ ਸੋਲਰ ਹੋ ਗਈ, ਵਿੰਡ ਹੋ ਗਈ। 2030 ਤੱਕ ਇਹ ਆਪਾਂ ਟਾਰਗੇਟ ਲਿਆ ਹੋਇਆ ਕਿ 2030 ਤੱਕ ਜਿੰਨਾ ਵੀ ਸਾਡੀ ਪਾਵਰ ਭਾਰਤ 'ਚ ਬਣੂਗੀ 450 ਗੀਗਾਵਾਟ ਜਿਹੜੀ ਪਾਵਰ ਆ ਉਹ ਇੱਦਾਂ ਦੇ ਰਿਸੋਰਸਿਸ ਤੋਂ ਬਣਨਗੀ ਜਿਹੜੀਆਂ ਪੋਲਿਊਸ਼ਨ ਨਹੀਂ ਕਰਦੀਆਂ ਅਤੇ ਅਨਲਿਮਿਟਡ ਹੈ, ਜਿਵੇਂ ਸੂਰਜ ਹੋ ਗਿਆ, ਹਵਾ ਹੋ ਗਈ, ਇੱਦਾਂ ਦੀ ਚੀਜ਼। ਠੀਕ ਹੈ, ਅਤੇ ਇਸੇ ਚੀਜ਼ ਬਾਰੇ ਇੱਥੇ ਲਿਖਿਆ। ਅਗਲਾ ਜਿਹੜਾ ਕਰੰਟ ਅਫੇਅਰ ਹੈ, ਅੰਤਰਰਾਸ਼ਟਰੀ ਊਰਜਾ ਏਜੰਸੀ, ਅੰਤਰਰਾਸ਼ਟਰੀ ਊਰਜਾ ਏਜੰਸੀ ਜਾਂ ਸ਼ਾਰਟ ਵਿੱਚ IEA, ਇਹ ਜਿਹੜੀ ਤੁਹਾਡੀ ਅੰਤਰਰਾਸ਼ਟਰੀ ਏਜੰਸੀ ਹੈ ਇਹ ਕਿਸ ਲਈ ਬਣੀ ਸੀ? ਦੇਖੋ ਹੋਇਆ ਕੀ ਸੀ, ਇਹ ਬਣੀ ਸੀ 1974 ਵਿੱਚ। ਕਿਉਂ ਬਣਾਈ ਗਈ ਸੀ? 1973 ਵਿੱਚ ਨਾ ਪੂਰੇ ਦੁਨੀਆ ਵਿੱਚ ਤੇਲ ਦਾ ਸੰਕਟ ਆਇਆ ਸੀ, ਸਾਰੀ ਦੁਨੀਆ ਵਿੱਚ ਨਾ ਤੇਲ ਦੀ ਕਮੀ ਪੈ ਗਈ ਸੀ। ਕਮੀ ਨਹੀਂ ਪਈ ਸੀ, ਕਮੀ ਬਣਾਈ ਗਈ ਸੀ। ਕਿਸ ਤਰੀਕੇ ਨਾਲ? ਦੇਖੋ ਜਿੰਨੇ ਵੀ ਤੁਹਾਡੇ ਤੇਲ ਬਣਾਉਣ ਵਾਲੇ ਦੇਸ਼ ਹੈ ਇਹਨਾਂ ਨੇ ਮਿਲ ਕੇ ਕੀ ਕੀਤਾ, ਇਹਨਾਂ ਨੇ ਸੋਚਿਆ ਕਿ ਦੇਖੋ ਤੇਲ ਤਾਂ ਆਪਣੇ ਕੋਲ ਹੈ, ਹਜੇ ਸਾਰੀ ਦੁਨੀਆ ਨੂੰ ਸਸਤਾ ਇਸ ਕਾਰਨ ਮਿਲ ਰਿਹਾ ਕਿਉਂਕਿ ਆਪਾਂ ਸਾਰੇ ਮਾਰਕੀਟ 'ਚ ਇੱਕ ਦੂਜੇ ਨਾਲ ਮੁਕਾਬਲਾ ਕਰਦੇ ਹਾਂ ਕਿ ਕਿੰਨੇ ਦਾ ਤੇਲ ਵੇਚਣਾ। ਜੇ ਆਪਾਂ ਸਾਰੇ ਇਕੱਠੇ ਆ ਜਾਈਏ ਤੇ ਇੱਕ ਦਾਮ ਤੈਅ ਕਰ ਲਈਏ ਕਿ ਅਸੀਂ ਤਾਂ ਇੰਨੇ 'ਚ ਹੀ ਵੇਚਣਾ ਤਾਂ ਸਾਰੀ ਦੁਨੀਆ ਨੂੰ ਖਰੀਦਣਾ ਪੈਣਾ। ਇਹਨਾਂ ਨੇ ਇਸੇ ਤਰੀਕੇ ਨਾਲ ਸਾਰਿਆਂ ਨੇ ਮਿਲ ਕੇ ਆਪਣੇ ਪ੍ਰਾਈਜ਼ ਬਹੁਤ ਜ਼ਿਆਦਾ ਵਧਾ ਲਏ। ਜਦੋਂ ਇਹਨਾਂ ਨੇ ਆਪਣੇ ਦਾਮ ਵਧਾਏ, ਸਾਰੀ ਦੁਨੀਆ ਖਰੀਦ ਨਹੀਂ ਪਾਈ, ਤਾਂ 1973 'ਚ ਪੂਰੀ ਦੁਨੀਆ ਦਾ ਤੇਲ ਸੰਕਟ, ਇਹਨੂੰ ਕਹਿੰਦੇ ਕਿ ਬਹੁਤ ਜ਼ਿਆਦਾ ਤੇਲ ਦੀ ਕਮੀ ਪੈ ਗਈ, ਸਿਰਫ ਭਾਰਤ ਵਰਗੇ ਦੇਸ਼ਾਂ ਨੇ, ਅਮਰੀਕਾ ਵਰਗੇ ਦੇਸ਼ਾਂ 'ਚ। ਤਾਂ ਸਾਰੇ ਅਮੀਰ ਦੇਸ਼ਾਂ ਨੇ ਮਿਲ ਕੇ ਆਹ ਏਜੰਸੀ ਬਣਾਈ ਸੀ, ਅੰਤਰਰਾਸ਼ਟਰੀ ਊਰਜਾ ਏਜੰਸੀ, ਕਿ ਆਉਣ ਵਾਲੇ ਟਾਈਮ 'ਚ ਇੱਦਾਂ ਦੇ ਕੋਈ ਵੀ ਡੇਟਾ, ਕਿੰਨਾ ਕਿਸ ਚੀਜ਼ ਨੂੰ, ਐਨਰਜੀ ਨੂੰ ਸਟੋਰ ਕਰਕੇ ਰੱਖਣਾ ਚਾਹੀਦਾ, ਹਰ ਚੀਜ਼ ਦਾ ਡੇਟਾ ਤਿਆਰ ਕਰਕੇ ਰੱਖ ਸਕੇ ਅਤੇ ਇੱਦਾਂ ਦਾ ਸੰਕਟ ਆਪਾਂ ਅੱਗੇ ਆਉਣ ਤੋਂ ਬਚਾ ਸਕੀਏ, ਉਸ ਲਈ ਇਹ ਏਜੰਸੀ ਬਣਾਈ ਗਈ ਸੀ। ਹੁਣ ਜਿਹੜੀ ਏਜੰਸੀ ਆ ਆਪਣਾ ਕਰੰਟ ਅਫੇਅਰ ਕੀ ਹੈ, ਇਸ ਏਜੰਸੀ ਨੇ ਭਾਰਤ ਨੂੰ ਨਿਯੋਤਾ ਦਿੱਤਾ ਕਿ ਤੁਸੀਂ ਸਾਡੇ ਫੁੱਲ ਟਾਈਮ ਮੈਂਬਰ ਬਣ ਜਾਓ। ਠੀਕ ਹੈ, ਕਿ ਤੁਸੀਂ ਸਾਡੇ ਪਰਮਾਨੈਂਟ ਮੈਂਬਰ ਬਣ ਜਾਓ, ਸਾਨੂੰ ਜੁਆਇਨ ਕਰ ਲਓ। ਇਹ ਭਾਰਤ ਲਈ ਚੰਗੀ ਗੱਲ ਵੀ ਹੈ ਅਤੇ ਇੱਕ ਬਹੁਤ ਵੱਡੀ ਹੋਰ ਫਿਕਰ ਦੀ ਗੱਲ ਹੈ। ਫਿਕਰ ਦੀ ਗੱਲ ਇਹ ਹੈ ਕਿ ਇਸ ਏਜੰਸੀ ਦੀ ਨਾ ਇੱਕ ਕੰਡੀਸ਼ਨ ਹੁੰਦੀ ਹੈ। ਕੰਡੀਸ਼ਨ ਕੀ ਹੈ ਕਿ ਹਰ ਦੇਸ਼ ਨੂੰ ਨਾ ਆਪਣੇ ਅੰਦਰ ਖੁਦ ਦਾ ਇੱਕ ਸਟਾਕ ਬਣਾ ਕੇ ਰੱਖਣਾ ਪੈਂਦਾ ਤੇਲ ਦਾ, ਕਿ ਕਦੇ ਵੀ ਕੋਈ ਦੁਨੀਆ ਵਿੱਚ ਮੁਸੀਬਤ ਦੀ ਘੜੀ ਆਵੇ ਘੱਟੋ ਘੱਟ 90 ਦਿਨ ਦਾ ਤੁਹਾਨੂੰ ਆਪਣੇ ਤੇਲ ਦਾ, ਜਿੰਨਾ ਵੀ ਤੁਹਾਡੇ ਦੇਸ਼ ਤੇਲ ਵਰਤਿਆ ਜਾਂਦਾ, ਹੁਣ ਇਹ ਕਿੱਦਾਂ ਦੇਖਾਂਗੇ 90 ਦਿਨ 'ਚ ਕਿੰਨਾ ਵਰਤਿਆ ਜਾਂਦਾ, ਤੁਹਾਡੀ ਸਰਕਾਰ ਨੂੰ ਪਤਾ ਕਿ 1 ਦਿਨ 'ਚ ਕਿੰਨਾ ਤੇਲ ਲੱਗਦਾ, ਸਾਰੇ ਭਾਰਤ ਜਿੰਨਾ ਵਿਕਿਆ ਉਹਨੂੰ 90 ਨਾਲ ਗੁਣਾ ਕਰ ਲਓ, ਉਹ 90 ਦਿਨ ਦਾ ਸਟਾਕ ਹੋ ਗਿਆ। ਹੁਣ ਜਿੰਨਾ 90 ਦਿਨ ਦਾ ਸਟਾਕ ਹੈ, ਤੁਹਾਡੀ ਇੱਥੇ ਇਹ ਅੰਤਰਰਾਸ਼ਟਰੀ ਊਰਜਾ ਏਜੰਸੀ ਕਹਿੰਦੀ ਹੈ ਤੁਹਾਨੂੰ 90 ਦਿਨ ਦਾ ਸਟਾਕ ਹਰ ਟਾਈਮ ਆਪਣੇ ਦੇਸ਼ ਵਿੱਚ ਰੱਖਣਾ ਪੈਣਾ, ਤਾਂ ਕਦੇ ਵੀ ਕੋਈ ਮੁਸੀਬਤ ਆਵੇ ਤਾਂ ਬਚਾ ਕੇ ਰੱਖ ਸਕੇ। ਸਮੱਸਿਆ ਇਹ ਹੈ, ਜੇ ਹੁਣ ਭਾਰਤ ਇਹਨਾਂ ਦਾ ਨਿਯੋਤਾ ਐਕਸੈਪਟ ਕਰਦਾ ਤਾਂ ਆਪਾਂ 90 ਦਿਨ ਦਾ ਸਟਾਕ ਬਣਾਉਣਾ ਪੈਣਾ।
हजे तकलीफ की है। देखो फर्क किन्ना ज्यादा भारत को कवर करने वाला, हजे अपने को सिर्फ 9 दिन का स्टॉक है, सिर्फ 9 दिन का, तो 90 का करना है तो 10 गुणा तो अपन हजे स्टॉक बढ़ाने वाला पे, जे इन ज्वाइन ही करना है तो यह सारी मुसीबत है। चंगी गल ये होगी कि आप भी बहुत सारिया रिपोर्टा जड़िया हजे अमरीका वर्ग देशों में मिलती हैं वो आप मिलने लग जाए, ठीक है, ये फायदा है। अगला जेड़ा हैगा वन वैब प्लेटफॉर्म, आ जेड़ी थोड़ी एयरटेल कंपनी है ना, एयरटेल कंपनी की मालिक कंपनी केड़ी है, भारती, जेड़ी भारती कंपनी है ये थोड़ी यूके की सरकार के नाल मिलके ना एक प्लेटफॉर्म बना रही है वन वैब। देखो हजे जेड़ा पूरी दुनिया में इंटरनेट चलता है ना, ये इंटरनेट चलता है थोड़ी ऑप्टिकल फाइबर न, ऑप्टिकल फाइबर की है, सारी दुनिया में तारा विछाइया हुई हैं समुद्र के अंदर ते हर जगह, इतों की मतलब जिम्मे हम तुम भारत च बैठे हुए कि थोड़ा हजे सारा इंटरनेट चलता है, तुम भारत च बैठे हो तो तुम कनेडा किसी ने फोन लाना, ठीक है, इतने जोड़े बंदे सैलफोन से कॉल ला रहे हो पहला थोड़े फोन तो उन्होंने कॉल की कॉल मिलाई थोड़े फोन तो सिग्नल गया थोड़े जो सब तो कोल टावर है उत्थे, ये टावर के विछी हुई है तारा, ये तारा जाके फाइनली एंड होंगे जिथे भारत का ना आउट स्टेशन है, जिथों भारत तो बाहर सिग्नल जाते हैं, सारे सिग्नल तारा तो जाते हैं, हम इतने तक सिग्नल पहुंचूगा, इतो बाद सारा का सारा जोड़ा सिग्नल है ना ये तारा समुद्र के अंदर भी विछाइया हुई हैं सारे देशों घूम घूम के, ये कनेडा जाके पहुंचने, हुण कनेडा दे उत्थे रिसीविंग स्टेशन होगा, वो थोड़ा मैसेज रिसीव करूगा ते अगे तारा तो उन्हां दे लोकल टावर तक सिग्नल पहुंचाऊगा, उत्थों सिग्नल तो उहदे फोन जा रहे होंगे। देखो आपां जदों इह कॉल करदे हां कुछ भी करदे हां आपां नूं इह बहुत वड्डी गलत फहमी है कि सारा इंटरनेट जिहड़ा हैगा वह सैटेलाइट नाल चल रहा है, सैटेलाइट नाल ना कोई कॉल जाती है ना कोई मतलब अपने लिए ना कोई कॉल जाती है ना कोई इंटरनेट चलता है, चल सकता है पर जेड़ा आपा हुणे पैक कुछ भी पवाने हैं वो तो 1000 गुणा महंगा पवेगा इंटरनेट, यानी कि जे आप हुणे 350 का रीचार्ज कराने हैं 3.5 लाख का रीचार्ज करवाना पै जाना उन्ने ही डेटा नू इस्तेमाल करने, एडा महंगा होंदा सैटेलाइट तो अपना एक्चुअली सारा इंटरनेट चलता है आही केबलों के थ्रू, ये जिहड़ियां केबलां होंदियां यही थोड़ी ऑप्टिकल केबल्स कहिंदे आ। ऑप्टिकल वर्ड किस चीज लिए यूज होता है, हाँ जी ऑप्टिकल वर्ड किस चीज लिए इस्तेमाल होता है, ऑप्टिकल का मतलब है थोड़ी लाइट ना जेड़ा थोड़ा चानण है, ये जेड़िया केबल है ना ये अंदर थोड़े बिजली नहीं चलती, ये केबल इदा बनाई जाती है कि इन्हों के अंदर ना लाइट ट्रैवल करवाई जाती है चानण किया जाता है, ये कारण की होंगे कि क्योंकि जिनी अपनी लाइट की स्पीड है उन्नी तेजी नाल मैसेज सारा जाता है, इसे कारण आप इन्नी छेती किसी नाल ऑनलाइन गल कर पाने, यही सब तो वड्डा सिग्निफिकेंस है इत्थे, ठीक है, इस तरीके नाल ही काम कर लो। पर हुण जिहड़ा वन वैब प्लेटफॉर्म है ये थोड़ी भारती एयरटेल क्यों बना रही है, देखो आ जिहड़े तारां दा इह सारा झंझट है ये एक बहुत वड्डी प्रॉब्लम यह पैंदी है कि जेड़ा जिथे थोड़ा टावर नहीं है उत्थे फिर सिग्नल भी नहीं आता, सिग्नल नहीं आता इंटरनेट नहीं आता, तो हुण जेड़े इदां दे लोग है जेड़े दूर इदां दे इलाकियां च रहिंदे है जिथे कोई टावर नहीं हैगा कोई सड़कां नहीं हैगी उन्हां कोल तो फिर इंटरनेट भी नहीं हैगा, अज दे जमाने च हरेक बंदे नूं इंटरनेट नाल जोड़ना जरूरी है, इसे लिए आपां इस तरीके का सिस्टम बनाउण दा सोच रहे हैं जिथे आपां सारी धरती दे चारों ओर इन्नियां सैटेलाइट छड़ दईए कि हर जगह ते थोड़े सिग्नल आंदा होए, ते इन्नियां जो सैटेलाइट्स होण गियां ते आपां जो ज्यादा तो ज्यादा लोगों नूं एक्सेस देने की कोशिश करांगे ते सस्ता भी पाऊगा, ते जो इन्नियां सैटेलाइट्स होण गियां तो तुसीं किसी नूं भी सैटेलाइट इंटरनेट भी दे पाओगे, हजे भी महंगा होगा जिवें अपना 7-10 हज़ार का पाऊगा, पर जिहड़े लोगों कोले कोई ऑप्शन नहीं उन्हां लई तां इह भी ठीक है, ठीक है, जिन्हां कोले ऑप्शन हैगा उह तां फिर सस्ते वाले चुणनगे, ये दूजे लोगों लिए फायदा हो जाऊगा जिन्होंने सिग्नल नहीं आते, ठीक है, इस तरीके सारे की सारी चीज़ है, कोई भी डाउट।